किसान पणू पोर से किसान सारे पांजीरा ही सारे से किसान सागो पागो से किसान ना कुछ सागो पागो मालू से मुसलमान ना पांजीरा ही मुसलमान मालू कोई नहीं सी पर टले टले माड़ी कोटे सारे से किसान बड़े चंगे भैन ब्राह्मण बस दे रहे नहीं चंगी की सोन बाबा जवंदा लाल सिंह देवी तेजा सारे हरचंद गामा नहीं नहीं मेरा कहने का मकसद कि ये भी दुचेत नहीं होगी या उन्होंने गुजात होगी बड़ा चीज घराए कौन सा बंदल बंदल इन्होंने ਸਾਡੇ ਨਾਲ ਜਮੇਰ ਸੀ ਉਹਨਾਂ ਨੇ ਅੱਛਾ ਅੱਛਾ ਵੰਦਲ ਸਾਹਿਬ ਆਹ ਜਿਹੜਾ ਵਿਰਸਾ ਹੁੰਦਾ ਰਹੇ ਸਾਡਾ ਤੜਹਾਣੀ ਤੁਹਾਡੀ ਉਮਰ ਦਾ ਹੀ ਨਹੀਂ ਵੀ 18-20 ਸਾਲ ਦੇ ਉਸ ਟਾਈਮ ਗੁਬਰਾਟ ਇੱਕੋ ਹੀ ਡੇਡੇ ਆ ਅੱਛਾ ਅੱਛਾ ਗੁਆਂਢੀ ਸਾਹਿਬ ਸਾਡੇ ਖੇਡਦੇ ਰਹੇ ਹਨ ਇਕੱਠੇ हेलो अस्सलाम वालेकुम नाज़रीन तुसी वेखदे पे हो यूट्यूब चैनल मेरा पिंड मेरा पंजाब ते मैं तुहाडा होस्ट मुहम्मद तनवीर मेरे नाल भाई अकरम साहब असी पिंड पहुंचे हां जी थाबल यह पिंड पैंदा ज़िला गुजरांवाले च साडा बजुर्ग मौजूद ने जिहड़े इत्थों दे वसनीक ने असी इन्हां नूं पुछिया बजुर्ग जिहड़े ने उस टाइम जदों वड़ टुक होई इधरों सिख सरदार चढ़दे पंजाब चले गए उधरों मुसलमान जिहड़े ने उह माइग्रेट होकर ते लैंदे पंजाब आए सन उस टाइम इन्हां दी उम्र तकरीबन 17-18 साल सी ते बजुर्गां नाल गल करने आ इन्हों पुछने इस पिंड के सिख सरदार रेंदे हैं हिंदू खत्री केड़े रेंदे हैं तो उन्हों का मुसलमाना तो आपस सिखा का किमें का प्यार मिलन वर्तन से किमें किमें रेंदे हैं तो किमें गए उन्होंने घर बार कितने सन तो उन्होंने खूह वगैरह पैलियाँ कितने सन य सारी तफसीली गल ए बजुर्गों करने जी अपना ना की मुहम्मद हसैन मुहम्मद हसैन हाँ तबा जान का की ना जी गुलाम मुहम्मद दादा जी का मौलादाद मौलादाद बजुर्ग अपनी जात के जट दुछे दुछे थाबल दुछे दो पिंड ने अच्छा अच्छा वो थाबल से किसान अच्छा अच्छा असि दुछे जट ठीक हो गया अच्छा बजुर्ग पिंड जिथे बैठे हाँ उन्होंने दसो पिंड के दुछे थाबल थाबल दुछा थाबल दुछा अच्छा अच्छा ताड़ी जात भी दुछे है अच्छा अच्छा तो बजुर्गो ए तहसील तो जिला केड़ा ताड़ा इतों का जिला गुजराला तहसील भी गुजरा निशौरा तहसील निशौरा फिर का अच्छा जी ये नाल नाल को दो चार पिंड दस दिया जरा चलो दस दियो मत्ता खोती गाड़ी बजुर्ग नाम बोलो
खोती गाड़ी गगे हरियादा मदन चल सारे पिंड इधर पीछे केड़ा पीछे चल चब्बा चब्बा संधुआ संधुआ दा अच्छा अच्छा इधर को उस टाइम जो वांड हुई है हां तुसी किडे उस टाइम सारा उनिया भर गया सारा उनिया भर गया अच्छा अच्छा सही हो गया तुसी इथे ਜਿੰਦੇ ਹੋ ਹਾਂ ਸ਼ੁਰੂ ਤੋਂ ਰਹਿਣ ਵਾਲੇ ਅੱਛਾ ਅੱਛਾ ਇਹ ਬਜ਼ੁਰਗੋ ਪਿੰਡ ਕਿੱਡਾ ਸੀ ਉਸ ਟਾਈਮ 47 ਟਾਈਮ ਬਾਬਾ ਜੀ ਵਧਿਆ ਹੁਣ ਅੱਗੇ ਨਾ ਵੱਧ ਗਿਆ ਉਦੋਂ ਹੀ ਬਾਬਾ ਸੀ ਬਾਬਾ ਜੀ ਪਿੰਡ ਹੋਰ ਵੀ ਚੰਗਾ ਹੈ ਤੇ ਹੁਣ ਅੱਛਾ ਉਸ ਟਾਈਮ ਪੱਤੀਆਂ ਕਿੰਨੀਆਂ ਪਿੰਡ ਦੀਆਂ ਹਾਂ ਕਿੰਨੀਆਂ ਪੱਤੀਆਂ ਪਿੰਡ ਦੀਆਂ ਉਸ ਟਾਈਮ ਪੱਤੀਆਂ ਨੰਬਰਦਾਰ ਕਿੰਨੇ 4-5 ਸਾਲ ਨੰਬਰਦਾਰ 2-3 ਸਾਲ ਇੱਥੇ ਵੀ ਉੱਥੇ ਵੀ ਦੋ ਸਾਲ ਅੱਛਾ ਨੰਬਰਦਾਰਾਂ ਦਾ ਨਾਮ ਦੱਸਿਆ ਕਿਹੜਾ ਕਿਹੜਾ ਹਾਂ ਨੰਬਰਦਾਰ ਕਿਹੜੇ ਕਿਹੜੇ ਸਮਝੋ ਉਦੋਂ ਹਾਂਜੀ ਹੁਣ ਸਾਰੀ 47 ਤੋਂ ਪਹਿਲਾਂ ਦੀ ਗੱਲ ਕਰਨੀ ਸਰਦਾਰੀ ਤੋਂ ਪਹਿਲਾਂ ਬਾਬਾ ਮੌਲਾ ਦਾ ਨੰਬਰ ਅੱਛਾ ਹੈ ਅੱਛਾ ਇਹ ਤਾਂ ਹਾਕਮ ਨੰਬਰ ਅੱਛਾ ਸਿੱਖਾਂ ਦੇ ਵੇਲੇ ਤੇ ਦਾ ਨਾ ਗੱਲ ਹਾਂਜੀ 47 ਤੋਂ ਪਹਿਲਾਂ ਦੀ ਸਾਰੀ ਹਾਂ ਬਾਬਾ ਮੌਲਾ ਦਾ ਨੰਬਰ ਸੀ ਅੱਛਾ ਤੇ ਇਹ ਤਾਂ ਬਾਬਾ ਹਾਕਮ ਹਾਂ ਹਾਂ ਇਸ ਪਾਸੇ ਅੱਛਾ ਤੇ ਉਹ ਤਾਂ ਮੰਗਲ ਸਿੰਘ ਨੰਬਰ ਸੀ ਸਿੱਖ ਅੱਛਾ ਹੈ ਹਾਂ ਉਹ ਪਾਸੇ ਉਹ ਸੀ ਹਾਂ ਅੱਛਾ ਅੱਛਾ ਤਬਲਾ ਪਾਸੇ ਸਿੱਖ ਹਾਂ अच्छा बुजुर्गो ते बरादरी केड़ी थी मुसलमानां दी ते सिखां दी दसो जेड़ी तानू याद है आपो अपनी बरादरी हो सिख उना दी बरादरी अपनी साडी अपनी बरादरी थी बुजुर्गो मैं पुछणा वे केड़ी बरादरी तानू ना जेड़ा याद दस दो वी केड़ी बरादरी सी जिवें तुसी आ बंदा सौण बाबा जवंदा लाल सिंह देवी तेजा सारे मुसलमान ਸਿਰਫ ਤੁਸੀਂ ਦੁੱਛੇ ਹੋਰ ਕੋ ਨਹੀਂ ਕੋ ਮਲਕ ਕੋ ਰਾਨੂ ਉਹ ਮਲਕ ਧਾਬਣਾ ਪਾਸੇ ਉਹ ਪਾਸਿਆ ਉਸ ਮਲਕ ਖਤਰੀ ਤੇ ਮੰਗਾ ਸਿੰਘ ਅਰੀ ਜਾ ਰਹੇ ਦਵਾਨ ਸਿੰਘ ਅਰੀ ਉਹ ਕਿਹੜੇ ਮਜ਼ਦੂਰ ਪਾ ਗਏ ਜਾਣਾ ਜੈ ਸਿੰਘ ਦੇ ਕਿਹੜੇ ਨਾ ਕੋਟੇ ਪਾ ਲੋ ਤੇ ਜ਼ਮੀਨ ਉਹ ਤੇ ਉਹਨਾਂ ਦੀ ਬਾਤ ਮਜ਼ਦੂਰ ਦੇ ਪੇ ਅੱਛਾ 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 ਬਜ਼ੁਰਗੋ ਕਿੰਨੇ ਕੁ ਸਣਾ ਇੱਥੇ ਘਰ ਕਿੰਨੇ ਕੁ ਸਣਾ ਸਿੱਖਾਂ ਦੇ ਸਾਰਾ ਪਿੰਡ ਸੀ ਸਿੱਖਾਂ ਦਾ ਜੋ ਪਾਸਾ ਇੱਥੇ ਬਾਬਾ ਨਹੀਂ ਮੇਰਾ ਕਹਿੰਦਾ ਮਤਲਬ 20-25-30 ਘਰ ਇੰਨੇ ਹੋਣੇ ਅੱਛਾ ਇੰਨੇ ਹੀ ਸਨ ਗੁੰਮਰ ਵੱਧਦਾ ਵੱਧਦਾ ਜਾਂ ਪਾਉਂਦੇ ਨਹੀਂ ਸਨ ਅੱਛਾ ਅੱਛਾ ਸਿੱਖਾਂ ਤੋਂ ਇਲਾਵਾ ਹੋਰ ਕਿਹੜੇ ਸਨ ਖੱਤਰੀ ਹਿੰਦੂ ਆਇਆ ਸਨ ਬੜੇ ਥਾਬੜਾ ਪਾਸੇ ਬੜੇ ਖੱਤਰੀ ਸਨ ਅੱਛਾ ਹਾਂ ਇੱਥੇ ਮੁਸਲਮਾਨ ਇੱਥੇ ਖੱਤਰੀ ਕੋਈ ਨਹੀਂ ਸੀ ਉਹ ਤਾਂ ਖੱਤਰੀ ਸਨ ਮੁੜੇ ਸਮਾਂ ਸਾਡੇ ਪਾਸੇ ਇਕੱਠੀ ਪਾਈ ਜੋ ਚੱਲਦੇ ਖਤਰੀਆ ਅੱਛਾ ਚੂਨਾ ਗਾਂਧੀ ਜੀ ਬਜ਼ੁਰਗੋ ਤੇ ਮਸਜਿਦਾਂ ਤੇ ਮੰਦਰ ਮੰਦਰ ਉਹਨਾਂ ਦੇ ਜਿਹੜੇ ਗੁਰਦੁਆਰੇ ਕਿੰਨੇ ਸਨ ਹੈ ਸਨ ਇੱਕੋ ਹੀ ਸੀ ਉਹਦੇ ਟਾਇਟ ਹੋ ਗਿਆ ਹੁਣ ਤੇ ਬਜ਼ੁਰਗੋ ਟਾੜ ਜੇ ਸਾਰਾ ਕੋਈ ਰੁੜ ਜੇ ਮੈਂ ਉਸ ਟਾਈਮ ਤੇ ਤੁਹਾਨੂੰ ਕਹਿੰਦਾ ਉਹਨਾਂ ਦੇ ਗੱਲਾਂ ਦੱਸੀਆਂ ਤੁਸੀਂ ਨਾਰਾਜ਼ ਨਾ ਹੋ ਮੈਂ ਤੁਹਾਨੂੰ ਸਾਰਾ ਕੁਝ ਪੁੱਛਣਾ ਨਹੀਂ ਨਾਰਾਜ਼ ਕਾ ਦੇਂਦੇ ਰਹੇ ਆਪ ਜਾਂਦੇ ਰਹੇ ਟੜ ਗਿਆ ਹਾਂ 47 ਤੋਂ ਪਹਿਲਾਂ ਦੇ ਜ਼ਿਹਨ ਚ ਰੱਖੋ ਕਿ ਤੁਸੀਂ ਹੁਣ ਉਸ ਟਾਈਮ ਹੁਣ ਇਸ ਟਾਈਮ ਸਾਡੇ ਕੋਲ ਬੈਠੋ 18 ਸਾਲ ਦੇ ਹੋ ਹਾਂ ਹੁਣ ਉਹ ਗੱਲਾਂ ਸਾਨੂੰ ਸਾਰੀਆਂ ਦੱਸੋ ਅੱਛਾ ਦੱਸਿਆ ਤੁਹਾਨੂੰ ਮੰਦਰ ਉਹ ਹੀ ਸਹੀ ਅੱਛਾ ਉੱਥੇ ਆਇਆ ਸੀ ਇੱਕੋ ਹੀ ਅੱਛਾ ਅੱਛਾ ਥਾਬਣਾ ਪਾਸੇ ਵੇਈ ਜੀ ਅੱਛਾ ਅੱਛਾ ਹਾਂ ਅੱਛਾ ਅੱਛਾ ਆ ਗੁਰਦੁਆਰਾ ਉਹ ਜਿਸ ਇੱਕ ਬੈਂਦੇ ਹੁੰਦਾ ਦਪਾਰੀ ਆਪਣੇ ਪ੍ਰੋਗਰਾਮ ਕਰਦੇ ਹੁੰਦੇ ਹਨ ਉਹ ਵੱਡਾ ਉਹ ਹੀ ਅੱਛਾ ਉਹ ਜਿੱਥੇ ਉਹ ਸਾਰੇ ਬੈਂਦੇ ਸਨ ਵੱਡੇ ਵਡੇਰੇ ਸਾਡੇ ਲਾ ਲਓ ਮੁਸਲਮਾਨਾਂ ਦੇ ਜਾਂ ਲਾ ਲਓ ਸਿੱਖਾਂ ਦੇ ਉਹ ਜਗ੍ਹਾ ਬਣੀ ਸੀ ਟਾਪੋ ਜਾਂ ਕੋਈ ਐਸਾ ਜਿੱਥੇ ਬੈਂਦੇ ਸਨ ਮਕਾਨ ਹੀ ਬਣਿਆ ਸੀ ਟੱਪ ਦੇ ਬਣੇ ਅੱਗੇ ਬਰਾਂਡਾ ਵੀ ਮਕਾਨ ਸੀ ਬਣਿਆ ਅੱਛਾ ਅੱਛਾ ਉੱਥੇ ਬਿੰਦ ਬਿੰਦ ਹਾਂ ਸਹੀ ਹਾਂ ਚੂੜੇ 'ਚ ਮਾਰਾਂ ਨਹੀਂ ਘਰ ਕੋਈ ਹੈ ਹਾਂ ਕੋਈ ਚੂੜੇ 'ਚ ਮਾਰ ਕੋਈ ਸਨ ਇੱਥੇ ਬੜੇ ਉਹ ਵੀ ਆਇਆ ਸਨ ਹਾਂ ਅੱਛਾ ਹੁਣ ਬਜ਼ੁਰਗੋ ਸਾਨੂੰ ਨਾ ਦੱਸੋ ਤੁਹਾਨੂੰ ਹੁਣ ਦੁਬਾਰਾ ਸਾਨੂੰ ਨਾ ਕਿ ਸਿੱਖ ਕਿਹੜੇ ਕਿਹੜੇ ਇੱਥੇ ਰਹਿੰਦੇ ਹਨ ਤੇ ਉਹਨਾਂ ਨਾਂ ਨੂੰ ਕੀ ਸਨ ਪਹਿਲੀਆਂ ਜ਼ਮੀਨਾਂ ਕਿੱਥੇ ਹਨ ਥੋੜ੍ਹਾ ਦੱਸੋ ਜੋ ਤੁਹਾਨੂੰ ਯਾਦ ਹੈ ਆ 250 ਕਿਲਾ ਹੈ ਜੀ ਖਾਂ ਦਾ ਅੱਛਾ ਸਾਡੇ ਨਾਲ ਕਿਹੜੇ ਘਰ ਦਾ ਬੰਦਰ ਦਾਣ ਮਾਂਗਾ ਜਵੰਦਾ ਤੇ ਲਾਭ ਸਿੰਘ ਦੇਵੀ ਕਰਮ ਦੇਣ ਕਰਮ ਚੰਦ ਤਾਜਾ ਤੇ ਉੱਧਰ ਕਰਤਾਰ ਬਲਕਾਰ ਬੜੇ ਸਨ ਮਰ ਗਏ
अच्छा होर बजुर्गो कितने कितने इन्हां दे सिख पैलियां हाँ जी पैलियां जमीना पैलियां जमीना दियां आ रहे ना पिंड हाँ जी ये चड्डा पिंड आइंदा आइंदा अच्छा वो तो हाँ सिख मालक परली साइड जड़ी लांदे पासे वाली दखण दखण वाली आइतर अजी आइतर 250 किला आई दी ਨਵਾਬ ਤੁਸੀਂ ਵੀ ਦੁੱਛੇ ਹੋ ਹਾਂ ਦੁੱਛੇ ਇੱਥੋਂ ਦੇ ਤੁਸੀਂ ਰਹਿਣ ਵਾਲੇ ਹਾਂ ਅੱਛਾ ਅੱਛਾ ਸਹੀ ਹੋ ਗਿਆ ਤੇ ਬਜ਼ੁਰਗੋ ਹੁਣ ਸਿੱਖਾਂ ਦਾ ਤੇ ਆਪਣਾ ਮੁਸਲਮਾਨਾਂ ਦਾ ਕੋਈ ਵਰਤੋਂ ਕਿਵੇਂ ਦੇ ਇੱਥੇ ਕਿਵੇਂ ਦੇ ਰਹਿਣ ਸਹਿਣ ਵਰਤੋਂ ਬਾਬਾ ਛੱਡ ਮਾਰ ਕੇ ਬਾਹਰ ਦੇ ਰਹੇ ਕੋਈ ਪਤਾ ਨਹੀਂ ਇਹਨਾਂ ਨੇ ਕੰਮ ਹੋ ਜਾਣਾ ਉਹ ਤਾਂ ਕਿਸੇ ਨੂੰ ਨਹੀਂ ਪਤਾ ਕਿਵੇਂ ਕਿਵੇਂ ਰਹਿੰਦੇ ਕੋਈ ਵਰਤੋਂ ਭਾਜੀ ਆਇਆ ਸੀ ਆਪਾਂ ਜੋ ਇੱਕ ਦੂਸਰੇ ਸਭ ਕੋਈ ਲੈਂਦੇ ਦਿੰਦੇ ਰਹੇ ਹਾਂ ਲੈਣ ਦੇਣ ਕਾਰੋਬਾਰ ਹੀ ਹੁੰਦਾ ਜੀ ਹੋਰ ਕਿਹੜੇ ਸਾਕ ਲੈਣੇ ਦੇਣੇ ਹਨ ਉਹ ਸੇ ਕਦੀ ਮੁਸਲਮਾਨ ਉਹ ਤੂੰ ਮੈਨੂੰ ਕੰਮ ਦੇ ਮੈਂ ਤੈਨੂੰ ਦੇ ਇਸੇ ਤਰ੍ਹਾਂ ਛੋਟਾ ਛੋਟਾ ਨਹੀਂ ਖੜਕਦਾ ਆਪਾਂ ਚ ਨਾ ਨਹੀਂ ਲੜੇ ਕੋਈ ਥੋੜੀ ਦੱਸੋ ਨਾ ਖੁੱਲ ਗਿਆ ਇਹ ਗੱਲਾਂ ਮੈਂ ਆਖਿਆ ਨਹੀਂ ਲੜੇ ਨਹੀਂ ਲੜੇ ਹੋਰ ਤੇ ਧੱਕੇ ਨਾ ਲੜੇ ਧੱਕੇ ਨਾ ਲੜਾਂ ਡਿਆ ਮੈਂ ਲੜਾਈ ਅਸੀਂ ਨੇ ਜਦੋਂ ਸਾਡਾ ਉਹਨਾਂ ਨਾਲ ਵੰਡਣ ਪਿਆਰ ਹੀ ਕੋਈ ਨਹੀਂ ਜੀ ਸ਼ਰਾਬ ਜਰੂ ਪੀਣਾ ਫੁੱਲ ਫੁੱਲ ਮਕਾਣ ਮਕਈ ਦੇ ਗੁੜ ਛੁੜ ਵੰਡਣਾ ਅਜੀ ਅਸੀਂ ਚਲੋ ਖੇਡਦੇ ਮਾਲ ਜਾ ਚਲੋ ਲੜਾਈ ਲੜੀ ਸਾਡੀ ਕੋਈ ਨੀ ਲਾਭ ਸਿੰਘ ਸੌਣ ਸਿੰਘ ਸੌਣ ਸਿੰਘ ਉਹਦੇ ਪੁੱਤਰ ਸਨ ਲਾਭ ਸਿੰਘ ਦੇਵੀ ਕਰਮ ਚੰਦ ਬਾਬਾ ਜੀ ਉਹਦੇ ਵੀ ਦੱਸੀ ਜੋ ਕੋਈ ਨਾਲ ਹੀ ਠਾਕਰ ਦੁਆਰਾ ਦੱਸੋ ਨਾ ਉਹਦੇ ਵੀ ਦੱਸੋ ਆ ਮਾੜਾ ਜੇ ਜਾਇਦਾਰ ਸੀ 500 ਕਿੱਲੇ ਦਾ ਮਾਲ ਸੀ ਆ ਨੰਬਰਦਾਰ ਮੰਗਲ ਸਿੰਘ ਜੀ ਦਾ ਉਹਨਾਂ ਕੋਟੇ ਮਕਾਈ ਤੇ ਠਾਕਰ ਦੁਆਰਾ ਦਾ ਉਹੀ ਜੈਲਦਾਰ ਮੰਗਲ ਸਿੰਘ ਹੈ ਨਾ ਠਾਕਰ ਦੁਆਰਾ ਜੋ ਇੱਕੋ ਹੀ ਸੀ ਨਾ ਰਕਬਾ ਜੋ ਨਾ ਮੁੜ ਕੋਠੇ ਪਰਾਂ ਜਾ ਪਾਏ ਮੰਗਲ ਸਿੰਘ ਰਾਂ ਉਹਨਾਂ ਦੀ ਕਿੰਨੀ ਪਹਿਲੀ ਦੱਸਿਆ ਤੁਸੀਂ ਉਹਨਾਂ ਦੀ ਉਹਨਾਂ 500 ਕਿੱਲਾ ਤੇ ਨਾ ਮਲਤਾ ਨਾ ਜਾਇਦਾਦ ਦਾ ਅੱਛਾ ਹਾਂ ਦੂਜੀ ਸਾਰੀ ਸਿੱਖਾਂ ਦੀ ਸੀ ਹਾਂ ਘਰ ਦੇ ਬਾਹਰ ਬਾਹਰ ਜਾਇਦਾਰ ਉਹ ਨਾਲ ਦੇ ਪਿੰਡਾਂ ਵਿੱਚ ਵੀ ਹੈ ਸਾਨੂੰ ਸਿੱਖ ਜ਼ਿਆਦਾ ਕਿਸੇ ਪਿੰਡ 'ਚ ਸਾਰਿਆਂ ਪਿੰਡਾਂ ਦੇ ਕਿਸਾਨ ਪਰੋਂ ਬਹੁਤ ਸਿੱਖ ਕਿਸਾਨ ਹੈ ਸਾਡੇ ਪੰਜ ਗ੍ਰਾਂ ਸਾਰੇ ਸਿੱਖ ਕਿਸਾਨ ਸਾਗੋ ਪਾਗੋ ਸਿੱਖ ਕਿਸਾਨ ਨਾ ਸਾਗੋ ਪਾਗੋ ਮਾਲਕ ਸਿੱਖ ਇਹ ਮੁਸਲਮਾਨ ਨਾ ਪੰਜ ਗ੍ਰਾਂ ਮੁਸਲਮਾਨ ਮਾਲਕ ਕੋਈ ਨਹੀਂ ਸੀ ਸਿੱਖ ਹੀ ਪਰ ਟੱਲੇ ਟੱਲੇ ਮਾੜੀ ਕੋਟ ਸਾਰੇ ਸਿੱਖ ਕਿਸਾਨ ਬਜ਼ੁਰਗ ਜੀ ਤੋਂ ਵੱਡੀ ਈਦ ਆਉਂਦੀ ਸੀ ਤੇ ਕੁਰਬਾਨੀ ਵਗੈਰਾ ਕਰਦੇ ਹੋ ਤਾਂ ਕੋਈ ਲੜਾਈ ਤਾਂ ਨਹੀਂ ਹੋਈ ਕੋਈ ਤੂੰ ਮਸਲਾ ਬਣਦਾ ਹੁੰਦਾ ਕਿ ਨਹੀਂ ਨਾ ਕੋਈ ਕਰਨ ਦਿੰਦੇ ਹਾਂ ਕੁਰਬਾਨੀ ਆਹੋ ਕੁਰਬਾਨੀ ਕਰਦੇ ਰਹੇ ਹਾਂ ਤੇ ਰੁਕਦੇ ਤਾਂ ਨਹੀਂ ਹਾਂ ਸਿੱਖ ਨਾ ਰੁਕਾ ਨਾ ਯਾਨੀ ਸਹੀ ਫਿਰ ਰਹਿ ਰਹੇ ਸਨ ਪਿਆਰ ਮੁਹੱਬਤ ਪਾਣ ਪੈਣਾ ਭਰਾ ਮਾਂਗਰ ਬਾਦੇ ਨੇ ਸਾਡਾ ਉਹਨਾਂ ਦਾ ਕੋਈ ਝਗੜਾ ਨਹੀਂ ਕੋਈ ਕੁਝ ਨਹੀਂ ਐਵੇਂ ਬੰਦੇ ਚੋਰ ਪਿਆ ਮਾਰ ਹਾਂ ਚੋਰ ਨਹੀਂ ਮਾਰਨਾ ਚਾਹੀਦਾ ਸਹੀ ਰਹਿ ਰਹੇ ਸਹੀ ਹੋਰ ਕੋਈ ਵਾਕਿਆ ਦੱਸੋ ਨਾ ਆਪਾਂ 'ਚ ਲੜਾਈ ਲੜੂਈ ਆਏ ਤਾਂ ਆਪੇ ਨਾ ਲੜੇ ਲੜਾਈ ਨਹੀਂ ਕੋਈ ਦੁੱਖ ਪੈਦਾ ਕੋਈ ਨਹੀਂ ਸਾਡਾ
सही फिर बुजुर्ग जो संताली वंड हुई है तो फिर किवें निकले कि गए थोड़ा दस कोई रातों रात निकल गया कोई दिन निकल गया कोई खजा खराबी मुड़ जाने हो जाए कोई चोरी चप्पी निकल गया तू पिंड से जो निकले ने उदो तो नहीं पिंड ने तंग किया हो लाम के पिंड पे हो ना साढ़े पिंड ना के लड़िया है ना के तंग किया उन्होंने भी नहीं नुकसान किया मुसलमान तो नुकसान किया उन्होंने ना चुप कर निकल गया कोई बंदा विरसा ये दो बारी आया चलाए एक कुम्हार आया है कोई छापना पा जो तेरा सिख आया कोई दो बारी चोरी चप्पी आके टोटा गए घर भर गए छड़ छुड़ गए हथे चढ़िया कोई शायक नहीं अस गए नहीं चोर पे मारिये पिंड वाला कोई नहीं जो माजर देता हुकूमत नाज़रीन 1947 टाइम दी मज़ीद वीडियो वेखण वास्ते साडे चैनल सबसक्राइब करो लाइक करो शेयर करो अगर तुसीं भी चाहुंदे अपने पिंड वेखणे चढ़ते पंजाब जिहड़े रह रहे हो तुसीं अगर तुहाडे वड्डे जिंदा ने वह वेखना चाहते हैं अगर उन्होंने तुसीं हालात अगों चाहते हो कि असीं चक अपना पिंड वेखी अपने वड्डियां दा कलेंदे पंजाब वो कित्थों आए सन वो पिंड दा नां ते जिला सानूं जिहड़ा साढ़े वट्सअप नंबर जिहड़ा आ रहा स्क्रीन ते दस दिवो असीं उत्थे जाके जरूर इंटरव्यू करांगे ते उत्थों दा वीडियो बनाऊंगे तुहानूं पिंड वी तुहाडा फावांगे ते मिलदे आ कि नवीं वीडियो नाल उदों तक मैनूं ते अकरम साहब हुंदे हो इजाज़त अल्लाह हाफिज़।